ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸਿੰਘ ਜੀ, ਅਸੀਂ ਹੁਣ ਦੇਖਾਂਗੇ ਫੀਮੇਲ ਸਕੇਲ ਦੇ ਸ਼ਬਦ ਹੈ ਜੀ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਇਹ ਸ਼ਬਦ ਭਾਈ ਹਰਵਿੰਦਰ ਸਿੰਘ ਜੀ ਦਿੱਲੀ ਵਾਲੇ ਉਹਨਾਂ ਨੇ ਗਾਇਨ ਕੀਤਾ ਹੈ ਜੀ। ਅਤੇ ਤਾਲ ਕਹਿਰਵਾ 8 ਮਾਤਰਾ, ਅਤੇ ਇਸ ਨੂੰ ਅਸੀਂ ਛੋਟੇ ਛੋਟੇ ਭਾਗ ਵਿੱਚ ਗਾਇਨ ਕਰਕੇ ਅਤੇ ਫਿਰ ਅਸੀਂ ਇਸ ਦੀਆਂ ਸੁਰਾਂ ਦੇਖਾਂਗੇ। ਅਤੇ ਆਓ ਦਿਓ ਆਗਿਆ ਸਾਧ ਸਿੰਘ ਜੀ, ਕਰੋ ਕਿਰਪਾ। ਅਤੇ ਇਸ ਦਾ ਜੋ ਸ਼ਬਦ ਦਾ ਲਿੰਕ ਹੈ ਆਪ ਨੂੰ ਇਸ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ, ਉੱਥੇ ਕਲਿੱਕ ਕਰੋਗੇ ਤਾਂ ਆਪ ਸਿੱਧਾ ਉਸ ਵੀਡੀਓ 'ਤੇ ਪਹੁੰਚ ਜਾਓਗੇ ਜੀ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ। ਠੀਕ ਹੈ ਜੀ, ਇਸ ਨੂੰ ਹੁਣ ਆਪਣਾ ਸੁਰਾ ਦੇਖ ਲੈਣੇ ਜੀ। ਸੋ ਸਤਿਗੁਰ ਸਾ ਗਾ ਗਾ ਮਾ ਪਿਆਰਾ ਪਾਪਾ ਮੇਰਾ ਧਾਨੀ ਨਾਲ ਪਾਨੀ ਧਾ ਹੈ ਧਾ ਪਾ ਮਾ ਗਾ। ਠੀਕ ਹੈ ਜੀ, ਅਤੇ ਹੁਣ ਮੇਰਾ ਮੇਰਾ ਨੀ ਸਾ ਮੇਰਾ ਨਾਲ ਗਾਰੇ ਸਾ ਸਾ ਹੈ ਸਾ ਪਾ ਧਾ ਨੀ ਪਾ। ਠੀਕ ਹੈ ਜੀ, ਮੇਰਾ ਨਾਲ ਹੈ ਮੇਰਾ ਪਾ ਧਾ ਨਾਲ ਮਾ ਗਾ ਹੈ ਗਾ ਜਿੱਥੇ ਕਿੱਥੇ ਮੈਨੂੰ ਲੈ ਛਡਾਈ। ਠੀਕ ਹੈ ਜੀ, ਹੁਣ ਸੁਣਾ ਦੇਖਦੇ ਹਾਂ। ਜਿੱਥੇ ਨੀਸਾ ਕਿੱਥੇ ਮੈਨੂੰ ਨੀਸਾ ਧਾ ਧਾ ਲੈ ਪਾ ਧਾ ਨੀ ਪਾ ਮਾ ਛਡਾਈ ਗਾ ਗਾ ਗਾ। ਫਿਰ ਸੋ ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਉਸ ਤੋਂ ਬਾਅਦ ਤੇ ਹੁਣ ਅਸੀਂ ਦੇਖਦੇ ਹਾਂ ਅੰਤਰਾ। ਇਸ ਗੁਰ ਕੋ ਹੋ ਵਾਰਿਆ ਜਿਨ ਹਰ ਕੀ ਹਰ ਕਥਾ ਸੁਣਾਈ। ਹੁਣ ਇਸ ਨੂੰ ਦੇਖਦੇ ਹਾਂ ਪਹਿਲੇ ਸੁਰਾਂ। ਤਿਸ ਤਿਸ ਵਾਸਤੇ ਪਾ ਗੁਰ ਪਾ ਮਾਂ ਮਾਂ ਤੇ ਹੋਰ ਹੈ ਕੋ ਹੋ ਪਾ ਪਾ ਮਾਂ ਵਾਰਿਆ ਪਾ ਧਾ ਪਾ ਮਾ ਪਾ। ਤਿਸ ਗੁਰ ਕੋ ਸਦ ਬਲ ਹਾਰਣ ਪਹਿਲੇ ਇਤਨਾ ਦੇਖ ਲਿਆ। ਤਿਸ ਗੁਰ ਕੋ ਗਾ ਗਾ ਪਾ ਪਾ ਸਦ ਪਾਨੀ ਬਲ ਹਾਰਣ ਬਲ ਹਾਰਣ। ਹੁਣ ਬਲ ਹਾਰਨ ਦੇਖਦੇ ਹਾਂ ਉਹ ਥੋੜਾ ਜਿਹਾ ਹਿੱਸਿਆਂ ਚ ਕਰ ਗਿਆ। ਬਲ ਨੀ ਨੀ ਹਾਰਣ ਨੀ ਸਾਰੇ ਨੀ ਸਾ ਬਲ ਹਾਰਣ ਪਾ ਧਾ ਨੀ ਧਾ ਪਾ। ਤੇ ਅਗਲੀ ਅਗਲਾ ਭਾਗ ਹੈ ਇਸ ਪੰਕਤੀ ਦਾ ਜਿਨ ਹਰ ਸੇਵਾ ਬਣਤ ਬਣਾਈ। ਹੁਣ ਸੁਣਾ ਦੇਖਦੇ ਹਾਂ। ਜਿਨ ਹਰ ਸਾਧਾ ਪਾ ਸੇਵਾ ਸੇਵਾ ਮਾਧਾ। ਸ਼ੁਰੂ ਪੂਰਾ ਬੋਲਾਂਗੇ ਸੇਵਾ ਧਾਨੀ ਸਾਧਾ ਬਣਤ ਪਾਮਾ ਬਣਾਈ ਗਾ ਗਾ। ਠੀਕ ਹੈ ਜੀ,
ਪ੍ਰਸਵਾਦ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ ਤੇ ਇਸਨੂੰ ਪੂਰਾ ਸਮਝਣ ਲਈ ਆਪਨੂੰ ਵੀਡੀਓ ਦੇਖੋਗੇ ਤਾਂ ਆਪਨੂੰ ਪੂਰਾ ਸਹੀ ਤਰੀਕੇ ਨਾਲ ਸਮਝੇਗਾ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ ਸਮਾਪਤੀ ਹੁੰਦੀ ਹੈ ਜੀ ਅਤੇ ਛੋਟਾ ਜਿਹਾ ਭਾਗ ਆਪਣੂੰ ਇੱਕ ਗਾਇਨ ਕਰਕੇ ਦੱਸਿਆ ਜੀ ਅਤੇ ਆਪ ਨੂੰ ਆਈਡੀਆ ਲੱਗ ਜਾਏਗਾ ਇਸ ਨਾਲ ਅਤੇ ਇੱਥੇ ਟੁਟੋਰੀਅਲ ਦੀ ਸਮਾਪਤੀ ਹੁੰਦੀ ਜੀ ਅਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਆਪ ਇਸ ਚੈਨਲ 'ਤੇ ਆਏ ਹੋ ਅਤੇ ਜਿਨ੍ਹਾਂ ਗੁਰੂ ਪਿਆਰਿਆਂ ਨੂੰ ਮੈਸੇਜ ਦੀ ਲੋੜ ਹੈ ਉਹ ਸਬਸਕ੍ਰਾਈਬ ਕਰ ਸਕਦੇ ਹਨ ਅਤੇ ਉਸ ਦੇ ਨਾਲ ਇੱਕ ਬੈੱਲ ਲੱਗੀ ਹੁੰਦੀ ਹੈ ਉਸ 'ਤੇ ਕਲਿੱਕ ਕਰਨ ਨਾਲ ਆਪ ਨੂੰ ਮੈਸੇਜ ਮਿਲ ਜਾਂਦਾ ਹੈ ਇਹ ਆਪਦੀ ਇੱਛਾ ਹੈ ਜੀ ਇਸ ਵਿੱਚ ਕੋਈ ਜ਼ੋਰ ਨਹੀਂ ਹੈ ਕਿ ਇਸ ਤਰ੍ਹਾਂ ਜੇ ਆਪ ਨੂੰ ਅੱਛਾ ਲੱਗੇ ਤਾਂ ਆਪ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਕਿਉਂਕਿ ਹਰ ਇੱਕ ਦਾ ਆਪਣਾ ਆਪਣਾ ਮਨ ਦੀ ਗੱਲ ਹੈ ਕਿਸੇ ਨੂੰ ਕਿਤੇ ਅੱਛਾ ਲੱਗਦਾ ਹੈ ਕਿਸੇ ਨੂੰ ਕੋਈ ਹਰ ਇੱਕ ਦਾ ਆਪਣਾ ਆਪਣਾ ਮਨ ਦੀ ਇੱਕ ਰਿਕੁਆਇਰਮੈਂਟ ਹੁੰਦੀ ਹੈ ਅਤੇ ਹੋਰ ਬਾਕੀ ਆਪ ਸਭ ਦਾ ਕੋਟੀ ਕੋਟ ਧੰਨਵਾਦ ਹੈ ਪਰਮੇਸ਼ਰ ਦਾ ਧੰਨਵਾਦ ਹੈ ਜੋ ਇਹ ਸੇਵਾ ਦਾਸ ਕੋਲੋਂ ਵਾਹਿਗੁਰੂ ਜੋ ਇਹ ਸੇਵਾ ਦਾਸ ਕੋਲੋਂ ਪਰਮੇਸ਼ਰ ਜੀ ਕਰਵਾ ਰਹੇ ਹਨ ਅਤੇ ਆਪ ਸਭ ਦੀਆਂ ਅਸੀਸਾਂ ਬਖਸ਼ਣੀਆਂ ਕਿ ਜਿੰਨਾ ਚਿਰ ਸਵਾਸ ਹਨ ਇਹ ਚੱਲਦਾ ਰਹੇ ਅਤੇ ਸਾਧ ਸੰਗਤ ਜੀ ਇੱਕ ਆਪ ਸਭ ਤੋਂ ਮਾਫ਼ੀ ਚਾਹੁੰਦਾ ਹਾਂ ਕਿ ਕੁਛ ਗੁਰੂ ਪਿਆਰਿਆਂ ਦੇ ਕਈ ਵਾਰ ਰਿਕੁਐਸਟ ਆਉਂਦੀ ਹੈ ਪ੍ਰਾਈਵੇਟਲੀ ਕਿ ਉਹਨਾਂ ਨੂੰ ਸ਼ਬਦ ਚਾਹੀਦਾ ਹੈ ਤਾਂ ਇਤਨਾ ਸਮਾਂ ਦਾਸ ਕੋਲ ਨਹੀਂ ਹੁੰਦਾ ਹੈ ਸਾਧ ਸੰਗਤ ਜੀ ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਬੱਚਿਆਂ ਨੂੰ ਵੀ ਕੀਰਤਨ ਸਿਖਾਉਣ ਲਈ ਜਾਣਾ ਪੈਂਦਾ ਹੈ ਅਤੇ ਹੋਰ ਵੀ ਕੁਝ ਕੰਮ ਪੈ ਜਾਂਦੇ ਹਨ ਵਿੱਚ
ਅਤੇ ਇਹ ਘਰ ਵਿੱਚ ਐਕਚੁਅਲੀ ਕੋਈ ਸਟੂਡੀਓ ਨਹੀਂ ਹੈ ਕਿ ਸੈਪਰੇਟ ਰੂਮ ਹੋਵੇ ਤਾਂ ਉਸ ਵਿੱਚ ਬਹੁਤ ਸਾਰਾ ਸਮਾਂ ਆਪਾਂ ਨੂੰ ਪੂਰਾ ਮਿਲ ਜਾਂਦਾ ਹੈ, ਜਦੋਂ ਵੀ ਆਪਣਾ ਮਨ ਹੋਵੇ ਤਾਂ ਅਸੀਂ ਕੰਮ ਕਰ ਸਕਦੇ ਹਾਂ। ਪਰ ਇਹ ਕਾਮਨ ਰੂਮ ਹੈ ਅਤੇ ਇਸ ਵਿੱਚ ਆਵਾਜਾਈ ਰਹਿੰਦੀ ਹੈ, ਅਤੇ ਜਦੋਂ ਖਾਲੀ ਟਾਈਮ ਮਿਲਦਾ ਹੈ ਫਿਰ ਉਸ ਵੇਲੇ ਹੀ ਦਾਸ ਇਹ ਕੰਮ ਕਰਦਾ ਹੈ, ਅਤੇ ਇਸ ਕਾਰਨ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ। ਅਤੇ ਆਪ ਸਭ ਤੋਂ ਹੱਥ ਜੋੜ ਕੇ ਇਹ ਇਸ ਲਈ ਮਾਫੀ ਚਾਹੁੰਦਾ ਹੈ ਦਾਸ, ਅਤੇ ਆਪ ਸਭ ਸਾਧ ਸੰਗਤ ਪਰਮੇਸ਼ਰ ਰੂਪ ਹੈ ਅਤੇ ਬਖਸ਼ਣ ਯੋਗ ਹੈ, ਅਤੇ ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਸਾਧ ਸੰਗਤ ਜੀਓ, ਦਿਓ ਸੱਜਣ ਅਸੀਸੜੀਆਂ, ਜਿਉਂ ਹੋਵੇ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।